ਬੰਦ ਕਰੋ, ਬਿਜਲੀ ਕੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ ਦੀ ਸਰਕਾਰ, ਮੁਰਦਾਬਾਦ ਕੇਜਰੀਵਾਲ, ਮੁਰਦਾਬਾਦ ਕੇਜਰੀਵਾਲ, ਮੁਰਦਾਬਾਦ ਕੇਜਰੀਵਾਲ, ਮੁਰਦਾਬਾਦ। ਬਿਜਲੀ ਕੱਟ ਬੰਦ ਕਰੋ, ਲੰਮਾ ਬਾਹ ਮੁੜ ਬੜਾ ਨੇੜੇ ਦਾ ਸਟਾਲ ਲੈ ਲਈ ਕਿਉਂਕਿ ਅੱਗੂ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ ਅਤੇ ਇਹਨਾਂ ਕੋਲੋਂ ਬਿਜਲੀ ਹੁਣੇ ਪੂਰੀ ਨਹੀਂ ਹੋ ਰਹੀ ਅਤੇ ਬਾਅਦ ਵਿੱਚ ਪੰਜਾਬ ਦਾ ਕੀ ਹਾਲ ਹੋਏਗਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਬਿਜਲੀ 24 ਘੰਟੇ ਦੇਵਾਂਗੇ ਅਤੇ ਕਿਸਾਨਾਂ ਨੂੰ 8 ਘੰਟੇ ਦੀ ਬਜਾਏ 12 ਘੰਟੇ ਦੇਵਾਂਗੇ। ਇਹ ਅਸੀਂ ਚਾਹੁੰਦੇ ਹਾਂ ਜਿੰਨਾ ਪਹਿਲੇ ਮਿਲਦੀ ਸੀ ਉਵੇਂ ਮਿਲਦੀ ਰਹੇ, ਸਾਨੂੰ ਵੱਧ ਨਹੀਂ ਚਾਹੀਦੀ ਜਾਂ ਫਿਰ ਫ੍ਰੀ ਨਹੀਂ ਚਾਹੀਦੀ ਅਤੇ 24 ਘੰਟੇ ਬਿਜਲੀ ਦਿਓ। ਕੋਈ ਵੀ ਇਨਸਾਨ ਫ੍ਰੀ ਨਹੀਂ ਮੰਗਦਾ ਅੱਜ ਤੁਹਾਡੇ ਕੋਲ ਬਿਜਲੀ। ਸਾਰੇ ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਬਿਜਲੀ 24 ਘੰਟੇ ਦਿਓ, ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ। ਫ੍ਰੀ ਨੇ ਪੰਜਾਬ ਦਾ ਪੱਠਾ ਬਿਠਾ ਤਾ ਇਹਨਾਂ ਪਾਰਟੀਆਂ ਨੇ ਝੂਠੇ ਲਾਰੇ ਲਾ ਕੇ ਲੋਕਾਂ ਨੂੰ ਕਿ ਅਸੀਂ ਤੁਹਾਨੂੰ ਆਹ ਵੀ ਫ੍ਰੀ ਦਿਆਂਗੇ, ਉਹ ਵੀ ਫ੍ਰੀ ਦਿਆਂਗੇ। ਜਦੋਂ ਇਹਨਾਂ ਨੂੰ ਪਤਾ ਹੈ ਕਿ ਪੰਜਾਬ ਬਹੁਤ ਬੁਰੀ ਫਾਈਨੈਂਸ਼ੀਅਲ ਪੋਜੀਸ਼ਨ 'ਚ ਫਸਿਆ ਹੋਇਆ, ਪੰਜਾਬ ਬਹੁਤ ਵੱਡੇ ਕਰਜ਼ੇ 'ਚ ਡੁੱਬਿਆ ਹੋਇਆ, ਅਤੇ ਕਿਉਂ ਫ੍ਰੀ ਦਾ ਲਾਰੇ ਲਾ ਰਹੇ ਨੇ ਲੋਕਾਂ ਨੂੰ, ਕਿਉਂ ਬੇਵਕੂ ਬਣਾ ਰਹੇ ਨੇ। ਸੋ ਮੇਰੀ ਅਪੀਲ ਹੈ, ਪੰਜਾਬ ਸਰਕਾਰ ਨੂੰ ਅਪੀਲ ਵੀ ਹੈ ਔਰ ਮੈਂ ਤਾੜਨਾ ਵੀ ਕਰਦਾ ਕਿ ਜੇ ਇੱਕ ਅੱਧੇ ਦਿਨ 'ਚ ਇਹ ਮਸਲਾ ਹੱਲ ਨਾ ਕੀਤਾ ਤਾਂ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ ਔਰ ਸਾਰੀ ਦੁਨੀਆ ਅੱਜ ਸੜਕਾਂ 'ਤੇ ਆਉਣ ਨੂੰ ਤਿਆਰ ਬੈਠੀਏ। ਹਰ ਵਰਗ ਇਹਨਾਂ ਤੋਂ 1.5 ਮਹੀਨੇ 'ਚ ਦੁਖੀ ਹੋ ਗਿਆ ਅਤੇ ਸਮਝ ਨਹੀਂ ਆਉਂਦੀ ਵੀ 5 ਸਾਲ ਕਿਵੇਂ ਲੋਕ ਕੱਢਣਗੇ। ਅਤੇ ਮੈਂ ਕਹਾਂਗਾ ਕਿ ਇਹਨਾਂ ਨੂੰ ਚੱਲਦੇ ਬਣਨਾ ਚਾਹੀਦਾ, ਹੁਣ ਇਹਨਾਂ ਦਾ ਸਮਾਂ ਲੰਘ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਕੇਜਰੀਵਾਲ ਸਰਕਾਰ। ਦਿੱਲੀ ਮਾਡਲ ਦਿਖਾ ਕੇ ਪੰਜਾਬ ਨੂੰ ਲੁੱਟਿਆ ਅਤੇ ਹੁਣ ਪੰਜਾਬ ਮਾਡਲ ਦਿਖਾ ਕੇ ਅਦਰ ਸਟੇਟਾਂ ਦੇ ਵਿੱਚ ਜਾ ਕੇ ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਆ।
ਤੇ ਲਾਰੇ ਲਾ ਰਿਹਾ ਵੀ 300 ਯੂਨਿਟ ਪੰਜਾਬ ਨੂੰ ਫਰੀ ਦਿੱਤੀ ਆ, 36,000 ਨੌਕਰੀ ਦਿੱਤੀ ਆ, ਤੇ ਬਾਕੀ ਝੂਠ ਪ੍ਰਚਾਰ ਕੂੜ ਪ੍ਰਚਾਰ ਕਰਕੇ ਉਹਨਾਂ ਲੋਕਾਂ ਨੂੰ ਵੀ ਗੁੰਮਰਾਹ ਕਰ ਰਹੇ ਆ। ਜਿਵੇਂ ਕਿ ਪਿੱਛੇ ਜੇ ਹਿਮਾਚਲ ਵਿੱਚ ਜਾ ਕੇ ਉਹਨਾਂ ਨੇ ਪੰਜਾਬ ਮਾਡਲ ਦੀ ਗੱਲ ਕੀਤੀ ਆ, ਜੋ ਕਿ ਨਿਰਾਨਿਰ ਝੂਠ ਹੈ, ਤੇ ਝੂਠ ਪ੍ਰਚਾਰ ਕਰਕੇ ਇਹ ਵੋਟਾਂ ਬਟੋਰ ਕੇ ਤੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ। ਧੰਨਵਾਦ।